वाहेगुरु जी का खालसा, वाहेगुरु जी की फतेह। गुरु प्यारियो, हुण असीं उस महान हस्ती बारे गल करांगे जिन्हां ने धर्म लई ना केवल आप शहीदी दित्ती बल्कि उन्हां दे परिवार विच्चों होर भी कईयां ने शहीदियां दित्तियां हन। ओह हन गुरु साहिबाना दे महान प्रेमी अते सेवक होण दे नाल नाल मसंद भी सन। ओह महान हस्ती हन भाई दयाल दास जी, जिन्हां नूं भाई दयाला भी आख्या जांदा है। ओह भाई जेठा जी अते भाई मनी सिंह जी दे भरा सी अते भाई बिछत्तर सिंह जी दे चाचा जी सी। भाई दयाला जी दा जन्म सन 1642 दे करीब दा मन्निया गया है। उहनां दे पिता दा नाम राओ माई दास अते माता दा नाम माई मदरी बाई सी। उहनां दे दादा भाई राओ बालू जी ने श्री हरगोबिंद साहिब जी दी मुगलां नाल पहली जंग विच शहीदी प्राप्त कीती सी। भाई दयाला जी दे पुरखे मुल्तान दे नज़दीक अलीपुर दे सन। उहनां दे पिता भाई माई दास जी सन 1657 नूं गुरु हर राय साहिब जी दे दर्शन करन गए सी अते वापसी विच अपने 12 पुत्रां विचों 3 पुत्रां भाई जेठा जी, भाई दयाला जी अते भाई मनी सिंह जी नूं उत्थे गुरु घर दी सेवा लई छड्ड आए सी। उस समय भाई दयाला जी दी उम्र करीब 15 साल दी सी जदों गुरु हरकृष्ण साहिब जी अपनी माता माता सुलखनी जी, माता किशन कौर जी दे नाल कीरतपुर तों दिल्ली औरंगजेब नूं मिलन गए सन। उहनां दे नाल भाई दयाला जी उहनां 25 सिख श्रद्धालुआं विचों एक सन जो गुरु साहिब जी दे नाल सन। दीवान दुर्गा मल दी सिफारिश दे नाल गुरु तेग बहादुर जी ने गुरु घर दे घरेलू मामलियां दी जिम्मेवारी भाई दयाला जी नूं सौंपी सी। सन 1665 नूं जदों श्री गुरु तेग बहादुर साहिब जी पटना तों आसाम दे 2 साल दे दौरे ते गए ते भाई दयाला जी नूं परिवार की देख रेख लई पटना ही छड्ड गए सन। भाई दयाला जी पटना सूबे दे मुखी अते पटना दी संगत दे मसंद भी सन। भाई दयाला जी ने श्री गुरु गोबिंद सिंह साहिब जी दे आगमन दी खुशखबरी दी चिट्ठी गुरु तेग बहादुर साहिब जी नूं जो उस समय ढाके दे प्रचार दौरे ते सन उन्हां नूं लिख के भेजी सी। गुरु गोबिंद साहिब जी दा जन्म भाई साहब जी दी सेवा संभाल विच होया सी अते आनंदपुर आन तक भाई साहब जी ने साहिबजादे गोबिंद राय जी अते परिवार दे देख रेख दी सेवा निभाई सी। गुरु तेग बहादुर जी ने मई 1675 नूं कश्मीरी पंडितां नूं वापस भेज के आगरे जाके गिरफ्तारी देण दा फैसला कीता अते उहनां ने अपने प्रमुख श्रद्धालुआं नूं कहा कि ओह आशीषां मंगन जो भी उहनां दे दिल विच हन। ਤਾਂ ਸਾਰਿਆਂ ਨੇ ਇੱਕ ਮੁੱਠ ਹੋ ਕੇ ਕਿਹਾ ਕਿ ਸਾਨੂੰ ਆਪ ਜੀ ਦੇ ਨਾਲ ਆਗਰੇ ਜਾਣ ਦੀ ਆਗਿਆ ਦਿੱਤੀ ਜਾਵੇ। ਭਾਈ ਦਿਆਲਾ ਜੀ ਉਹਨਾਂ ਸਿੱਖ ਸ਼ਰਧਾਲੂਆਂ ਵਿੱਚੋਂ ਸਨ ਜਿਨ੍ਹਾਂ ਨੇ ਗੁਰੂ ਸਾਹਿਬ ਜੀ ਦੇ ਨਾਲ ਗ੍ਰਿਫਤਾਰੀ ਦਿੱਤੀ ਸੀ। ਭਾਈ ਮਤੀ ਦਾਸ ਜੀ ਦੀ ਸ਼ਹੀਦੀ ਤੋਂ ਬਾਅਦ ਭਾਈ ਦਿਆਲਾ ਜੀ ਨੇ ਦਲੇਰੀ ਅਤੇ ਨਿਡਰਤਾ ਦੇ ਨਾਲ ਔਰੰਗਜ਼ੇਬ ਨੂੰ ਜ਼ਾਲਿਮ ਕਹਿ ਕੇ ਮੁਗਲਾਂ ਦੇ ਜ਼ਾਲਿਮ ਸੁਭਾਅ ਦਾ ਖੰਡਨ ਅਤੇ ਵਿਰੋਧ ਕੀਤਾ ਅਤੇ ਉਸ ਨੂੰ ਰੱਬ ਅਤੇ ਧਰਮ ਦੇ ਨਾਂ 'ਤੇ ਅਤਿਆਚਾਰ ਕਰਨ ਲਈ ਸ਼ਰਾਪ ਦਿੱਤਾ ਅਤੇ ਕਿਹਾ ਕਿ ਜ਼ਾਲਿਮ ਮੁਗਲ ਰਾਜ ਦਾ ਜਲਦੀ ਹੀ ਵਿਨਾਸ਼ ਹੋ ਜਾਏਗਾ। ਭਾਈ ਦਿਆਲਾ ਜੀ ਦੇ ਖਿਲਾਫ਼ ਕਾਜ਼ੀ ਨੇ ਫਤਵਾ ਦਿੱਤਾ ਅਤੇ ਕਿਹਾ ਕਿ ਭਾਈ ਦਿਆਲਾ ਜੀ ਜਾਂ ਤਾਂ ਇਸਲਾਮ ਕਬੂਲ ਕਰਨ ਜਾਂ ਫਿਰ ਦੇਗ ਵਿੱਚ ਉੱਬਲ ਕੇ ਜਾਨ ਦੇਣ ਲਈ ਤਿਆਰ ਰਹਿਣ। ਭਾਈ ਸਾਹਿਬ ਜੀ ਨੂੰ ਦੇਗ ਵਿੱਚ ਪਾਉਣ ਤੋਂ ਪਹਿਲਾਂ ਕਾਜ਼ੀ ਨੇ ਕਿਹਾ ਹੁਣ ਵੀ ਮੌਕਾ ਹੈ, ਇਸਲਾਮ ਕਬੂਲ ਕਰ ਲਵੋ ਅਤੇ ਆਪਣੇ ਆਪ ਨੂੰ ਤਕਲੀਫਾਂ ਤੋਂ ਬਚਾ ਲਵੋ, ਨਹੀਂ ਤਾਂ ਤੁਹਾਨੂੰ ਵੀ ਤੁਹਾਡੇ ਸਾਥੀ ਦੀ ਤਰ੍ਹਾਂ ਬੇਇੰਤਹਾ ਤਕਲੀਫਾਂ ਅਤੇ ਦਰਦ ਸਹਿਣਾ ਪਵੇਗਾ। ਤੁਸੀਂ ਵੇਖਿਆ ਹੈ ਕਿ ਕਿਸ ਤਰ੍ਹਾਂ ਤੁਹਾਡੇ ਸਾਥੀ ਨੂੰ ਕੱਟਿਆ ਗਿਆ ਹੈ। ਭਾਈ ਸਾਹਿਬ ਜੀ ਨੇ ਬੇਧੜਕ ਹੋ ਕੇ ਕਾਜ਼ੀ ਨੂੰ ਕਿਹਾ ਕਿ ਤੁਸੀਂ ਮੇਰੇ ਸਾਥੀ ਨੂੰ ਤਕਲੀਫ ਨਹੀਂ ਦੇ ਸਕੇ, ਤੁਸੀਂ ਵੇਖਿਆ ਹੈ ਜਦੋਂ ਉਸਨੂੰ ਕੱਟਿਆ ਜਾ ਰਿਹਾ ਸੀ ਉਹ ਕਿਤਨੀ ਸ਼ਾਂਤੀ ਦੇ ਨਾਲ ਗੁਰੂ ਦੇ ਸ਼ਬਦਾਂ ਦਾ ਸਿਮਰਨ ਕਰ ਰਿਹਾ ਸੀ। ਭਾਈ ਦਿਆਲਾ ਜੀ ਨੇ ਦਲੇਰੀ ਨਾਲ ਆਪਣੇ ਧਰਮ 'ਤੇ ਦ੍ਰਿੜ ਹੋ ਕੇ ਸ਼ਹੀਦੀ ਨੂੰ ਚੁਣਿਆ ਅਤੇ ਆਪਣੇ ਗੁਰੂ ਤੋਂ ਆਗਿਆ ਮੰਗੀ। ਗੁਰੂ ਸਾਹਿਬ ਜੀ ਨੇ ਫੁਰਮਾਇਆ, ਭਾਈ ਤੇਰੀ ਸੇਵਾ ਸਫਲ ਹੋ ਗਈ ਹੈ, ਇਸ ਲਈ ਮੇਰੇ ਤੋਂ ਪਹਿਲਾਂ ਤੇਰੇ ਸ਼ਹੀਦ ਹੋਣ ਦੀ ਵਾਰੀ ਆਈ ਹੈ। ਧੰਨ ਹੈ ਤੂੰ ਅਤੇ ਧੰਨ ਹੈ ਤੇਰੀ ਭਗਤੀ, ਮੇਰੇ ਲਈ ਇਸ ਤੋਂ ਵੱਧ ਖੁਸ਼ੀ ਦੀ ਗੱਲ ਨਹੀਂ ਹੋ ਸਕਦੀ ਕਿ ਮਾਨਵਤਾ ਦੀ ਰੱਖਿਆ ਲਈ ਆਪਣੇ ਤੋਂ ਪਹਿਲਾਂ ਆਪਣੇ ਉਮਰ ਭਰ ਦੇ ਭਗਤ ਨੂੰ
ਕੁਰਬਾਨੀ ਦਿੰਦੇ ਹੋਏ ਵੇਖਾਂ। ਗੁਰੂ ਸਾਹਿਬ ਜੀ ਨੇ ਭਾਈ ਸਾਹਿਬ ਜੀ ਨੂੰ ਆਸ਼ੀਰਵਾਦ ਦਿੱਤਾ ਕਿ ਪਰਮਾਤਮਾ ਤੁਹਾਨੂੰ ਸਫਲਤਾ ਬਖਸ਼ੇ। ਦੁਬਾਰਾ ਭਾਈ ਦਿਆਲਾ ਜੀ ਨੂੰ ਪੁੱਛਿਆ ਗਿਆ ਕਿ ਉਹ ਆਪਣਾ ਧਰਮ ਛੱਡ ਕੇ ਇਸਲਾਮ ਕਬੂਲ ਕਰ ਲੈਣ ਤਾਂ ਭਾਈ ਸਾਹਿਬ ਜੀ ਨੇ ਬੜੇ ਕਠੋਰ ਅਤੇ ਨਿਡਰਤਾ ਨਾਲ ਜਵਾਬ ਦਿੱਤਾ, ਨਹੀਂ। ਇਸ 'ਤੇ ਕਾਜੀ ਨੂੰ ਗੁੱਸਾ ਆ ਗਿਆ ਅਤੇ ਉਸਨੇ ਤਤਕਾਲ ਤਸੀਏ ਅਤੇ ਮੌਤ ਦਾ ਹੁਕਮ ਦੇ ਦਿੱਤਾ। ਹੁਣ ਅਤਿਆਚਾਰੀਆਂ ਨੇ ਭਾਈ ਸਾਹਿਬ ਜੀ ਨੂੰ ਇੱਕ ਲੋਹੇ ਦੀ ਚੇਨ ਨਾਲ ਬੰਡਲ ਦੀ ਤਰ੍ਹਾਂ ਬੰਨ੍ਹ ਕੇ ਪਾਣੀ ਨਾਲ ਪੂਰੀ ਭਰੀ ਹੋਈ ਦੇਗ ਵਿੱਚ ਪਾ ਦਿੱਤਾ। ਸਿਰਫ ਸਿਰ ਅਤੇ ਕੰਧੇ ਹੀ ਦਿਖਾਈ ਦੇ ਰਹੇ ਸਨ। ਫਿਰ ਦੇਗ ਦੇ ਨੀਚੇ ਅੱਗ ਜਲਾ ਕੇ ਪਾਣੀ ਨੂੰ ਉਬਾਲਣਾ ਸ਼ੁਰੂ ਕਰ ਦਿੱਤਾ। ਭਾਈ ਸਾਹਿਬ ਜੀ ਨੇ ਪੂਰੀ ਤਰ੍ਹਾਂ ਨਿਡਰ, ਅਡੋਲ ਅਤੇ ਸ਼ਾਂਤੀਮਈ ਰਹਿ ਕੇ ਜਪਜੀ ਸਾਹਿਬ ਜੀ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ ਅਤੇ ਉਹ ਅਡੋਲ ਮਨ ਨਾਲ ਦੇਗ ਵਿੱਚ ਬੈਠੇ ਰਹੇ। ਉਹਨਾਂ ਦਾ ਮਾਸ ਉਹਨਾਂ ਦੀਆਂ ਹੱਡੀਆਂ ਤੋਂ ਵੱਖ ਹੋ ਗਿਆ ਅਤੇ ਆਖਿਰ ਵਿੱਚ ਭਾਈ ਸਾਹਿਬ ਜੀ ਬਾਣੀ ਪੜ੍ਹਦੇ ਹੋਏ ਅਕਾਲ ਪੁਰਖ ਦੇ ਚਰਨਾਂ ਵਿੱਚ ਜਾ ਬਿਰਾਜੇ। ਭਾਈ ਦਿਆਲਾ ਜੀ ਇੱਕ ਮਹਾਨ ਸਿੱਖ ਭਗਤ, ਗੁਰੂ ਘਰ ਦੇ ਸੇਵਕ, ਦਲੇਰ ਅਤੇ ਬਹਾਦੁਰ ਹਸਤੀ ਸਨ। ਉਹਨਾਂ ਦਾ ਸਿੱਖ ਪੰਥ ਵਿੱਚ ਬੜਾ ਉੱਚਾ ਸਥਾਨ ਅਤੇ ਸਨਮਾਨ ਹੈ। ਉਹਨਾਂ ਦੀਆਂ ਸੇਵਾਵਾਂ ਅਤੇ ਲਸਾਨੀ ਸ਼ਹੀਦੀ ਨੂੰ ਹਮੇਸ਼ਾ ਯਾਦ ਕੀਤਾ ਜਾਵੇਗਾ। ਭਾਈ ਦਿਆਲਾ ਜੀ ਦੇ ਸਨਮਾਨ ਅਤੇ ਯਾਦ ਵਿੱਚ ਚਾਂਦਨੀ ਚੌਂਕ ਦਿੱਲੀ ਵਿਖੇ ਗੁਰਦੁਆਰਾ ਸ਼੍ਰੀ ਸ਼ੀਸ਼ਗੰਜ ਸਾਹਿਬ ਜੀ ਦੇ ਸਾਹਮਣੇ ਇੱਕ ਮਿਊਜ਼ੀਅਮ ਸਥਾਪਿਤ ਕੀਤਾ ਗਿਆ ਹੈ। ਉਹਨਾਂ ਦੀ ਸ਼ਹੀਦੀ ਦਾ ਜ਼ਿਕਰ ਰੋਜ਼ਾਨਾ ਦੀ ਅਰਦਾਸਾਂ ਵਿੱਚ ਦਰਜ ਹੈ। ਉਹਨਾਂ ਦਾ ਸਾਰਾ ਜੀਵਨ ਸਾਡੇ ਲਈ ਬਹੁਤ ਵੱਡਾ ਪ੍ਰੇਰਣਾ ਸਰੋਤ ਹੈ। ਗੁਰੂ ਪਿਆਰਿਓ, ਅਗਲੀ ਵੀਡੀਓ ਵਿੱਚ ਅਸੀਂ ਇੱਕ ਹੋਰ ਮਹਾਨ ਹਸਤੀ ਦੇ ਜੀਵਨ ਦੇ ਨਾਲ ਰੂਬਰੂ ਹੋਵਾਂਗੇ। ਇਸ ਵੀਡੀਓ ਬਾਰੇ ਆਪਣੇ ਕਮੈਂਟ ਜ਼ਰੂਰ ਭੇਜਣਾ ਅਤੇ ਅਗਲੀ ਵੀਡੀਓ ਦੇ ਨੋਟੀਫਿਕੇਸ਼ਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਹਾਂਪੁਰਖਾਂ ਦੀਆਂ ਸ਼ਹੀਦੀਆਂ ਦੇ ਸਨਮਾਨ ਅਤੇ ਸਿੱਖੀ ਦੇ ਪ੍ਰਚਾਰ ਲਈ ਇਸ ਚੈਨਲ ਦੇ ਲਿੰਕ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਦੀ ਕਿਰਪਾਲਤਾ ਕਰਨੀ। ਇੰਨੀਆਂ ਸੇਵਾਵਾਂ ਪ੍ਰਵਾਨ ਕਰਨੀਆਂ, ਸੇਵਾਵਾਂ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਲਈ ਖਿਮਾ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।